ਬਾਈ ਬਾਈ ਕੇ ਇਧਰ ਕਰੋ ਭਾਜੀ ਬਾਈ ਕੇ ਇਧਰ ਕਰੋ व्हाट्सअप एवरीवन की हाल चाल वेलकम बैक टू व्लॉग्स विद डैनी। सो दोस्तों अज आप चले हाँ अपनी संडे राइड के उपर तो जिदा तुम्हें पता ही आ आप संडे राइड पर जाइए तो आ है जिसका लाइनअप पल्सर 200 Z900 Z900 बेनली R15 ड्यूक 390। सो दोस्तों अपने संडे राइड की शुरुआत हो चुकी है तो ब्लॉगर सारे रेडी हो गए जिदा तुम देख ही सकते हैं तो हूँ आप निकल रहे हैं अपनी संडे राइड ली। बहुत ही वधिया प्यारा दिन निकल आया ना ज़्यादा गर्मी ना ज़्यादा ठंड। बाकी हजे टाइम होया इस टाइम 8:30 बज चुके आप थोड़ा लेट ही निकले क्योंकि उदों ज़्यादा भी जल्दी जाने का फायदा नहीं हुंदा इस करके आप थोड़ा टाइम के नाल निकले कि चलो सारे राइडर भी आ जाएंगे जे किसी नूं काम कूम भी हैगा। तो पटाकिया के नाल जिहड़ी शुरुआत हो चुकी है ब्लॉग की दोस्तों बहुत ही देर बाद अपना जिहड़ा ब्लॉग आ अज मैं शूट कर रहा हाँ। लास्ट टाइम आप कार्ल्स जूनियर गए थे फिलौर तो यूटर्न मार के तो जे ब्लॉग नहीं देखा होगा तो मैं लिंक पा दाँगा वह भी चैक करो वो आप Z900 की ड्रैग रेस करवाई थी Z900 वर्सी Z900 ये डिसाइड कर रहे कि आप लैफ्ट तो जाना है या उपरों जाना है कोई भुलेखा पैंता हों गलती हो जाती हर बंदे तो इदा की गल ही छोटी मोटी हुई। काफ़ी ज़्यादा मतलब ग्रीनरी आ रोड पर आप दूसरे रूट तो भी जाइए आ जोड़ा अपना हुशियारपुर रूट आना इन्ना वधिया लगता मतलब बोर हो चुके हैं उधरों की बार बार मतलब आते जाते रही आप जोड़ा ए वाला रूट है ये आप बहुत रेयरली जाइए आ हुशियारपुर वाला उधर थोड़ा पैच वर्क हों पाया जिदा मतलब रोड काफ़ी खराब आ उधर हूँ होली करके अपन इतने रश बहुत मिल रहा है क्योंकि आनंदपुर साहब जाने वाले बथेरे लोग है फिर भी बाइकों में इन्नी मतलब प्रॉब्लम नहीं आती अगर कार वगैरह चाहोगे तो ज़्यादा ट्रैफिक आ ओवरटेक करना या फिर जिदा भी बहुत ध्यान देखना पैंता बाइकों पर भी बहुत ज़्यादा ध्यान ना करना पैंता ओवरटेक इदा की गल नहीं बट इदा आ बाइकों की स्पीड थोड़ी ठीक होंगी आ जिदे करके अपन ओवरटेक करने थोड़ा ईज हों। सो गाइज़ अपन इतने विकास भाजी मिल गए तो विकास भाजी आ रहे हैं बाकी वरुण भाजी पिछे रह गए किदा भाजी की हाल चाल इधरों निकलन लगे हैं थोड़ा बाइक के बारे मतलब जो फैन होंगे बाइक के चलो चलो सोर ने कुछ ज्यादा ही त्रोड़न देता मुंडे ने बट चलो कोई ना एक खुशी मिलती है कि नाल दे जे खुश होंगे बंदे तो आप भी खुश हैं सारे। आपने जसपा जी आ भाई का यूट्यूब चैनल आ फायर फ्लेम्स के नाम तो इन्हों का भी यूट्यूब चैनल जोड़ा मैं अपने डिस्क्रिप्शन के पा दूंगा लिंक पा दूंगा तो जरूर तुम जाके चैक करो तो चैनल में सबसक्राइब करो जेडे भी अपने वीडियो देखे तो इतों की अपने जेडे हिल्स आ माउंटेन्स पहाड़ जो मर्जी कह लो वो शुरू हो चुके हैं हूँ आप चलीए फटाफट कुछ खाइए पीए भुख लग गई है हूँ काफ़ी ज़्यादा भाई ने रुकने लिए इशारा किया इतने पर रुक जाइए हूँ। हाँ जी चल रही है ब्लॉग या ब्लॉग चल रहा बाद चो यूट्यूब से वीडियो आऊगी ते आज दा लाइनअप आ देख लो।
ਚਾਹ ਪੀਣੀ? ਚਲੋ ਤੇ ਹੁਣ ਪਹਿਲਾਂ ਚਾਹ ਪੀਂਦੇ ਹਾਂ, ਫਿਰ ਉਸ ਤੋਂ ਬਾਅਦ 'ਚ ਕਾਫੀ ਹਾਊਸ ਚੱਲਦੇ ਹਾਂ। ਚਲੋ ਵੀ ਸੋ ਜਦੋਂ ਰਾਈਡਰ ਜ਼ਿਆਦਾ ਇਕੱਠੇ ਹੁੰਦੇ ਆ ਫਿਰ ਰਾਈਡ ਕਰਨ ਦਾ ਵੀ ਮਜ਼ਾ ਆਉਂਦਾ ਆ, ਫਿਰ ਉਹੀ ਦੋ ਤਿੰਨ ਜਣੇ ਹੋਣਗੇ ਫਿਰ ਰਾਈਡ ਦਾ ਵੀ ਇੰਨਾ ਮਜ਼ਾ ਨਹੀਂ ਆਉਂਦਾ। ਅਤੇ ਇੱਥੇ ਆਪਾਂ ਰੁਕ ਕੇ ਚਾਹ ਪੀਵਾਂਗੇ, ਬਹੁਤ ਵਧੀਆ ਲੋਕੇਸ਼ਨ ਆ, ਇੱਥੇ ਚਾਹ ਬੜੀ ਵਧੀਆ ਬਣਾਉਂਦੇ ਆ, ਆਪਾਂ ਪਹਿਲਾਂ ਵੀ ਚਾਹ ਪੀਤੀ ਆ ਇੱਥੇ। ਅਤੇ ਪਹਿਲਾਂ ਆਪਾਂ ਇੱਥੇ ਚਾਹ ਪੀਵਾਂਗੇ, ਫਿਰ ਉਸ ਤੋਂ ਬਾਅਦ 'ਚੋਂ ਅੱਗੇ ਆਪਾਂ ਕਾਫੀ ਹਾਊਸ ਜਾਵਾਂਗੇ। ਸੋ ਦੋਸਤੋ ਇੱਥੇ ਆਪਾਂ ਚਾਹ ਪੀਣ ਲਈ ਰੁਕੇ ਹੋਏ ਸੀਗੇ, ਕਿ ਆਪਾਂ ਅੱਗੇ ਜਾਣਾ ਤਾਂ ਹੈਗਾ ਹੀ ਆ, ਅਤੇ ਕਿਉਂ ਨਾ ਪਹਿਲਾਂ ਚਾਹ ਪੀ ਲਈਏ, ਕਿਉਂਕਿ ਸਵੇਰ ਦਾ ਕੁਝ ਖਾਧਾ ਨਹੀਂ ਹੈਗਾ ਹਜੇ। ਅੱਗੇ ਮਤਲਬ ਥੋੜ੍ਹਾ ਜਿਹਾ ਹੀ ਰਾਸਤਾ ਰਹਿ ਗਿਆ, 20-25 ਮਿੰਟ ਦਾ। ਅਤੇ ਆਹ ਇੱਥੇ ਚਾਹ ਬਹੁਤ ਵਧੀਆ ਬਣਾਉਂਦੇ ਆ, ਤਾਂ ਕਰਕੇ ਹਮੇਸ਼ਾ ਆਪਾਂ ਇੱਥੇ ਰੁਕੀਦਾ ਆ। ਅਤੇ ਹੁਣ ਆਪਾਂ ਇੱਧਰੋਂ ਦੀ ਨਿਕਲਾਂਗੇ ਅੱਗੇ ਚਾਹ ਪੀ ਕੇ, ਅਤੇ ਫਿਰ ਆਪਾਂ ਸਿੱਧਾ ਜਾਵਾਂਗੇ ਕਾਫੀ ਹਾਊਸ ਵੱਲ ਨੂੰ, ਅਤੇ ਉਸ ਤੋਂ ਅੱਗੇ ਇੱਕ ਰੋਡ ਹੈਗਾ ਆ ਬੋਂਬੇ ਪਿਕਨਿਕ ਸਪੋਟ ਵੱਲ, ਉੱਧਰ ਨੂੰ ਜਾਵਾਂਗੇ, ਅਤੇ ਉਹਦਾ ਰੋਡ ਬਹੁਤ ਵਧੀਆ ਆ ਉੱਧਰ। ਅਤੇ ਆਹ ਦੇਖ ਲਓ ਆਪਣੇ ਪਾਰਟੀ ਸਾਰੇ ਇੰਜੋਏ ਕਰਦੇ ਹੋਏ। ਅਤੇ ਪਹਿਲਾਂ ਆਪਾਂ ਇੱਕ ਵਾਰੀ ਮੇਰਾ ਪੁਰਾਣਾ ਵਲੌਗ ਤੁਸੀਂ ਦੇਖਿਆ ਹੋਣਾ, ਉਹਦੇ ਵਿੱਚ ਜਿਹੜੇ ਕਾਫੀ ਹਾਊਸ ਹੈਗਾ ਇੱਥੇ, ਮਤਲਬ ਸਿਰਫ ਜਿੱਥੇ ਆਹ ਮਤਲਬ ਪੇੜ ਪੌਦੇ ਆ ਨਾ, ਇੱਥੇ ਤੱਕ ਸੀਗਾ ਸਿਰਫ। ਹੁਣ ਇਹਨਾਂ ਨੇ ਲੋਨ ਬਣਾ ਦਿੱਤਾ ਕਿ ਕਾਫੀ ਖੁੱਲ੍ਹਾ, ਮਤਲਬ ਨਾ ਵਧੀਆ ਬਣਾ ਤਾ ਨਿਆਣਿਆਂ ਲਈ ਖੇਡਣ ਵਾਸਤੇ ਸਾਰਾ, ਅਤੇ ਇੱਥੇ ਫੋਟੋ ਵਗੈਰਾ ਕਰਾ ਸਕਦੇ ਹਾਂ ਜੀਪ ਦੇ। ਅਤੇ ਹੁਣ ਆਪਾਂ ਇੱਧਰੋਂ ਦੀ ਵਾਪਸ ਚੱਲਦੇ ਹਾਂ, ਅਤੇ ਹੁਣ ਆਪਾਂ ਬੋਂਬੇ ਪਿਕਨਿਕ ਸਪੋਟ ਜਾਵਾਂਗੇ, ਫਿਰ ਅੱਗੇ ਕੰਮ ਵਿੱਚ ਜਾਵਾਂਗੇ। ਓਕੇ ਬ੍ਰੋ ਲੈਟਸ ਗੋ। ਪਿੱਛੇ ਭਰਾ ਵਲੌਗ ਮੇਂ ਆ ਰਹੇ ਹੋ ਭਾਈ ਆਪ? ਥੈਂਕ ਯੂ ਬ੍ਰੋ। ਤੇ ਜਸ ਭਾਜੀ ਨੇ ਆਪਣੇ ਪਲਸਰ ਦੇ ਵਿੱਚ ਆਪਣੀ ਬਾਈਕ 'ਤੇ ਇਹਨਾਂ ਨੇ ਲਾਈਟ ਲਵਾਈ ਆ ਪਿੱਛੇ, ਜਿਹੜੀ ਬ੍ਰੇਕ ਲਾਈਟ ਦੇ ਨਾਲ ਚੱਲਦੀ ਆ, ਜੋ ਕਿ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਰਵਿੰਦਰ ਭਾਈ ਨੂੰ ਦੱਸ ਦਿਓ, ਅੱਗੇ ਸਪੀਡ ਕੈਮ ਲੈ ਕੇ ਬੈਠੇ ਹੁੰਦੇ ਆ ਕਈ ਵਾਰੀ, ਅਤੇ ਥੋੜ੍ਹਾ ਸਲੋ ਹੀ ਰੱਖਣ। ਇੱਥੇ ਸਪੀਡ ਕੈਮ ਲੈ ਕੇ ਖੜ੍ਹੇ ਹੁੰਦੇ ਆ, ਤਾਂ ਕਰਕੇ ਮੈਂ ਪਹਿਲਾਂ ਹੀ ਕਹਿ ਦਿੱਤਾ ਸੀਗਾ ਭਾਜੀ ਨੂੰ ਕਿ ਸਲੋ ਰੱਖਣ। ਸੋ ਦੋਸਤੋ ਫਾਈਨਲੀ ਪਹੁੰਚ ਗਏ ਹਾਂ ਬੋਂਬੇ ਪਿਕਨਿਕ ਸਪੋਟ, ਅਤੇ ਬਾਈਕਾਂ ਆਪਾਂ ਲਾਉਂਦੇ ਹਾਂ ਹੁਣ ਪਾਰਕਿੰਗ ਲੱਭ ਕੇ ਇੱਥੇ। ਅੱਗੇ ਲਾਉਣੀ ਇੱਧਰ ਲਾਉਣੀ ਆ? ਦੋਸਤੋ ਆਪਾਂ ਮਾੜਾ ਜਿਹਾ ਬਾਈਕ ਜਿਹੜੀ ਆ ਰਿਵਿਊ ਕਰਨ ਵਾਸਤੇ ਲੈ ਕੇ ਜਾ ਰਹੇ ਹਾਂ, ਬਲਵਿੰਦਰ ਭਾਈ ਅਤੇ ਆਪਾਂ, ਮੈਂ ਅਤੇ ਹਰਜੀਤ ਭਾਈ ਜਾਵਾਂਗੇ। ਅਤੇ ਉਹਨਾਂ ਦੇ ਲੱਗਾ ਹੋਇਆ ਐਰੋ ਦਾ ਫੁੱਲ ਸਿਸਟਮ, ਅਤੇ ਆਪਣਾ ਜਿਹੜਾ ਹੈਗਾ ਆ ਇੱਧਰ ਲੱਗਾ ਹੋਇਆ ਐਕਰਾ ਪੋਵਿਕ ਦਾ ਫੁੱਲ ਸਿਸਟਮ। ਅਤੇ ਥੋੜ੍ਹੀ ਜਿਹੀ ਆਪਾਂ ਵੀਡੀਓ ਸ਼ੂਟ ਕਰਨੀ ਆ, ਬਾਕੀ ਰੀਲਸ ਵਗੈਰਾ ਜਿਹੜੀਆਂ ਹੋਊਂਗੀਆਂ ਤੁਹਾਨੂੰ ਮੈਂ ਇੰਸਟਾਗ੍ਰਾਮ ਹੈਂਡਲ ਜਿਹੜਾ ਹੋਊਗਾ ਤੁਹਾਨੂੰ ਉੱਤੇ ਸ਼ੋ ਹੋ ਜਾਏਗਾ। ਸੋ ਆਪਾਂ ਬੋਂਬੇ ਪਿਕਨਿਕ ਸਪੋਟ ਵੱਲ ਨੂੰ ਜਾ ਰਹੇ ਹਾਂ, ਬਾਈਕ ਦਾ ਥੋੜ੍ਹਾ ਜਿਹਾ ਆਪਾਂ ਕਿਹਾ ਉਹ ਕਰ ਲਈਏ। ਆਹੋ ਉਹਦੀ ਬਹੁਤ ਜ਼ਿਆਦਾ ਲਾਊਡ ਆ। ਸੋ ਚਲੋ ਦੋਸਤੋ ਰਾਈਡ ਨੂੰ ਇੰਜੋਏ ਕਰਦੇ ਹਾਂ ਥੋੜ੍ਹਾ ਜਿਹਾ, ਵੈਸੇ ਹਿਮਾਚਲ ਆ ਅਤੇ ਆਪਾਂ ਇੱਥੇ ਭਜਾ ਤਾਂ ਸਕਦੇ ਨਹੀਂ ਬਾਈਕ। ਸੈਡ 900 ਮੈਂ CBR 650R ਜਦੋਂ ਚਲਾਈ ਸੀਗੀ, ਮਤਲਬ ਦੋਨੋਂ ਆਲਦੋ ਇਨਲਾਈਨ 4 ਆ, ਉਹਦੀ ਵੀ ਰਿਫਾਈਨਮੈਂਟ ਬਹੁਤ ਵਧੀਆ ਆ, ਬਟ ਉਹਦੇ ਵਿੱਚ ਐਗਜ਼ੋਸਟ ਜਿਹੜਾ ਉਹਦੇ ਵਿੱਚ ਲੱਗਾ ਸੀਗਾ M4 ਐਗਜ਼ੋਸਟ, ਕਾਫੀ ਵਧੀਆ ਐਗਜ਼ੋਸਟ ਆ ਉਹ ਵੀ, ਬਟ ਜੋ ਇਹਦੇ ਵਿੱਚ ਚਲਾਉਣ ਦੇ ਵਿੱਚ ਸਮੂਥਨੈਸ ਆਉਂਦੀ ਆ ਉਹ ਬਹੁਤ ਜ਼ਿਆਦਾ ਵਧੀਆ ਆ।
ਉਹ ਪਿੱਛੇ ਆਪਣੇ ਹਰਜੀਤ ਭਾਅ ਜੀ ਪਲਵਿੰਦਰ ਭਾਅ ਜੀ ਦੀ ਬਾਈਕ 'ਤੇ ਆ ਰਹੇ ਆ ਅਤੇ ਕਾਫੀ ਜ਼ਿਆਦਾ ਉਹਨਾਂ ਦਾ ਵੀ ਲਾਊਡ ਐਗਜ਼ੋਸਟ ਹੈਗਾ ਆ। शायद पब्लिक रिएक्शन मिल जाए कि हाँ हाँ अब इतों घुमा दो ਬਲਵਿੰਦਰ ਭਾਅ ਜੀ ਵਾਲਾ Z900 ਅਤੇ ਇਹ ਕੁਛ ਜ਼ਿਆਦਾ ਹੀ ਲਾਊਡ ਆ, ਆਵਾਜ਼ ਤਾਂ ਤੁਸੀਂ ਸੁਣ ਨਹੀਂ ਸਕਦੇ। जस्ट तुसी मतलब जो तुसी इनलाइन फोर के उपर बहन ना जस्ट तुसी उहदी साउंड जिहड़ी आ नज़ारा लिया करो क्योंकि होर इहदे विच बोलन लई कुछ इन्ना खास हुंदा नहीं। ब्लॉग के जो तुहाडे थल्ले इनलाइन फोर होवे ते बाकी इन्नी समूथ मशीनां हुंदियां आ मतलब लाइक फोर सिलेंडर यार ट्रू लव आ एक तरह का। एकदम कैंट आ Z900 मतलब बाइक तो सेम ही है बस जस्ट एग्जॉस्ट का डिफरेंस है। जगह बहुत सोहनी है इतने ता करके आप स्पैशली इतने आए हैं कि थोड़ा जहा चिल फन हो जाऊगा अपना ना पीसफुल एनवायरमेंट है काफ़ी इतने आ जगह से ता करके इतने वधिया अपना हो जाना सारा। हमको सिखा रही है
ਕੀ ਬੋਲਿਆ ਤੂੰ ਨੇ ਤੁਸੀਂ ਆਪਣਾ ਚਲਾਓ ਯਾਰ ਸਾਡੇ ਤੇ ਥੋੜੀ ਮਾਰੋ ਗੱਡੀ ਗੱਡੀ ਹੈ ਓਕੇ ਓਕੇ ਫਾਈਨ ਬ੍ਰੇਕ ਬ੍ਰੇਕ ਲਾ ਕੇ ਆ ਓਕੇ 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 ਮੇਰੀ ਫੈਮਿਲੀ ਨਾਲ ਆ ਜੀ ਮੈਂ ਬ੍ਰੇਕ ਤਾਂ ਲਾਉਂਗਾ ਜੀ ਹਾਂ ਮੈਂ ਇੱਧਰ ਕੋ ਲਾਓ ਜੀ ਨਾ ਨੀ ਬੱਜੀ ਜਿਹੜੀ ਹਿਸਾਬ ਨਾਲ ਮੈਂ ਬ੍ਰੇਕ ਲਾਈ ਹੋਣੀ ਆ ਫਿਰ ਲੱਗੀ ਕਿੱਥੇ ਅੱਜ ਸਾਰਾ ਸਕ੍ਰੈਚ ਕਰਦੀ ਨਵੀਂ ਗੱਡੀ ਹਲੇ